ਆਲਮ ਲੁਹਾਰ ਅਤੇ ਤੁਹਾਡੇ ਤੇ ਸਭ ਦੇ ਦਿਲਾਂ ਦੀ ਧੜਕਨ ਗੁਰਦਾਸ ਮਾਨ। ਇਹਨਾਂ ਨੂੰ ਲੋਕ ਫਰਮਾਇਸ਼ ਕਰਦੇ ਨੇ ਕਿ ਪਿੱਛੇ ਜੇ ਗੀਤ ਆਇਆ ਸੀ ਆ ਗਈ ਰੋਡਵੇਜ ਦੀ ਲਾਰੀ ਤੇ ਨਾ ਕੋਈ ਸ਼ੀਸ਼ਾ ਨਾ ਕੋਈ ਬਾਰੀ, ਵੀ ਤੁਸੀਂ ਇਸੇ ਗੀਤ ਨੂੰ ਸਾਰੇ ਕਲਾਕਾਰ ਆਪਣੇ ਆਪਣੇ ਸਟਾਈਲ 'ਚ ਆਪਣੇ ਆਪਣੇ ਲਹਿਜ਼ 'ਚ ਆਪਣੇ ਆਪਣੇ ਅੰਦਾਜ਼ ਨਾਲ ਸੁਣਾਓ। ਲੋ ਬਾਬੇ ਵਕਤ ਪੈ ਗਿਆ, ਗੀਤ ਇੱਕੋ ਹੀ ਹੈ, ਕਲਾਕਾਰ ਨੇ ਕਿੰਨੇ ਉਹ ਕਿਵੇਂ ਗਾਉਣਗੇ ਮੈਂ ਦੱਸਦਾ। ਮੈਂ ਯਾਨੀ ਤੁਹਾਡਾ ਛੋਟਾ ਵੀਰ ਸਰਦੂਲ ਸਿਕੰਦਰ। ਲੋ ਸਭ ਤੋਂ ਪਹਿਲਾਂ ਵਾਰੀ ਆਉਂਦੀ ਹੈ ਛਿੰਦੇ ਦੀ, ਬਾਈ ਛਿੰਦਾ ਰੋਡਵੇਜ ਦੀ ਲਾਰੀ ਨੂੰ ਕਿਵੇਂ ਗਾਉਂਦਾ ਜ਼ਰਾ ਗੌਰ ਨਾਲ ਸੁਣਨਾ। ਰੋਡਵੇਜ ਦੀ ਲਾਰੀ ਆ ਗਈ, ਰੋਡਵੇਜ ਦੀ ਲਾਰੀ ਬੋਲਾ ਕੋਈ ਸ਼ੀਸ਼ਾ ਨਾ ਕੋਈ ਬਾਰੀ, ਜਿਹੜੇ ਰੂਟ ਦੀ ਤਾਰੀਖ ਰਸਤੇ ਪੈਣੀਆਂ ਲੰਮੇ ਸਫ਼ਰ ਤੇ ਜਾਣਾ ਇੱਕ ਲੰਮੇ ਸਫ਼ਰ ਤੇ ਜਾਣਾ ਇੱਕ ਲੋਕ ਲੈਣੀਆਂ ਉਹ ਬੀਬੀ ਬੈ ਵੀ ਜਾ ਚੁੱਪ ਕਰਕੇ ਇਹ ਸਨ ਛਿੰਦਾ ਤੇ ਹੁਣ ਆ ਰਹੇ ਨੇ ਕੁਲਦੀਪ ਮਾਣਕ। ਇੱਕ ਗੱਲ ਕਵਾਂ ਮਿੱਤਰੋ, ਵੀ ਗੱਲ ਇੱਕ ਪਹਿਲਾਂ ਤਾਂ ਮੈਂ ਕਿਸੇ ਗੀਤ ਨਹੀਂ ਗਾਉਂਦਾ ਹੁੰਦਾ, ਆ ਸਾਹਮਣੇ ਬੈਠਾ ਬਾਈ ਮੈਨੂੰ ਕਹੀ ਜਾਂਦਾ ਕਿ ਰੋਡਵੇਜ ਦੀ ਲਾਰੀ ਗਾ, ਲੋ ਗਾ ਰਿਹਾ ਧਿਆਨ ਦੇਣਾ, ਰੈਡੀ 1 2 3 4 ਸਫ਼ਰ ਤੇ ਜਾਣਾ ਹੈ ਲੰਮੇ ਸਫ਼ਰ ਤੇ ਜਾਣਾ ਹੈ ਨੌਕਰੀਆਂ। ਹੁਣ ਆ ਰਹੇ ਨੇ ਮੁਹੰਮਦ ਸਦੀਕ। ਪਰਮ ਸਤਿਕਾਰਯੋਗ ਭੈਣੋ ਤੇ ਭਰਾਵੋ ਤੇ ਬਾਹਰੋਂ ਆਏ ਵੀਰ ਬਜ਼ੁਰਗੋ ਪਤਵੰਤੇ ਸਿੱਧ ਨੂੰ, ਮੈਨੂੰ ਹੁਕਮ ਹੈ ਤੁਹਾਡੀ ਸੇਵਾ ਦੇ ਵਿੱਚ ਆਪਣਾ ਗੀਤਾ ਕੀ ਰੋਡਵੇਜ ਦੀ ਲਾਰੀ ਪੇਸ਼ ਕਰਾਂ, ਪਰ ਮੈਂ ਮਾਫੀ ਦਾ ਖੁਆਇਸ਼ ਕਰਾਂ ਅੱਜ ਮੇਰਾ ਬੀਬੀ ਰਣਜੀਤ ਜੀ ਨਹੀਂ ਆਏ, ਇਸ ਕਰਕੇ ਮੈਂ ਡਿਊਟੀ ਕੀਤ ਨੂੰ ਗੱਲਾਂ ਨਹੀਂ ਕਰ ਸਕਦਾ, ਪਰ ਫਿਰ ਵੀ ਡਿਊਟੀ ਕੀਤ ਨੂੰ ਗੱਲਾਂ ਕਰ ਰਿਹਾ, ਜ਼ਰਾ ਗੌਰ ਨਾਲ ਸੁਣੋ। ਬਈ ਆ ਗਈ ਰੋਡਵੇਜ ਦੀ ਲਾਰੀ ਰੋਡਵੇਜ ਦੀ ਲਾਰੀ ਉਹਨਾਂ ਖੁਸ਼ੀ ਸ਼ਰਾ ਕੋਈ ਬਾਰੀ, ਆ ਗਈ ਰੋਡਵੇਜ ਦੀ ਲਾਰੀ ਉਹਨਾਂ ਖੁਸ਼ੀ ਸ਼ਰਾ ਕੋਈ ਬਾਰੀ, ਫਿਰ ਜਿਕਣੇ ਰੂਟ ਦੀ ਤਾਰੀ ਤੀ ਕਿਹੜੇ ਰਸਤੇ ਪੈਣੀਆਂ ਲੰਮੇ ਸਫ਼ਰ ਤੇ ਜਾਣਾ ਏ ਕੇ ਲੋਕ ਲੜੇਨੀਆਂ, ਲੰਮੇ ਸਫ਼ਰ ਤੇ ਜਾਣਾ ਏ ਕੇ ਲੋਕ ਲੜੇਨੀਆਂ, ਫਿਰ ਵੀ ਲੰਮੇ ਸਫ਼ਰ ਤੇ ਜਾਣਾ ਏ ਕੇ ਲੋਕ ਲੜੇਨੀਆਂ। ਲਓ ਜੀ ਇਸੇ ਗੀਤ ਨੂੰ ਬਜ਼ੁਰਗ ਕਲਾਕਾਰ ਉਸਤਾਦ ਯਮਲਾ ਜੀ ਕਿਵੇਂ ਗਾਉਂਦੇ ਨੇ ਜ਼ਰਾ ਗੌਰ ਨਾਲ ਸੁਣਨਾ। ਭੈਣੋ ਤੇ ਭਾਈਓ, ਮੈਂ ਤਾਂ ਚੰਗਾ ਭਲਾ ਆਪਣੇ ਗੀਤ ਗਾਉਂਦਾ ਹੁੰਦਾ ਸੀ, ਆ ਮੈਨੂੰ ਯੱਬਖਾਨਾ ਪਤਾ ਨਹੀਂ ਕੀ ਪਾ ਦਿੱਤਾ। ਇਹ ਸਟੇਜ ਤੇ ਗਾਉਣ ਵਾਲੀਆਂ ਬੀਬੀਆਂ ਬੜੇ ਪਾਊਡਰ ਸੁਰਖੀ ਮੱਥ ਕੇ ਆਈਆਂ ਨੇ, ਜਿਵੇਂ ਔਤ ਦੀ ਸਮਾਧ ਲਿਪੀ ਹੁੰਦੀ ਹੈ। ਮੈਂ ਤਾਂ ਬੁੜੇ ਜੇ ਬੰਦੇ ਨੇ ਪੱਗ ਨੂੰ ਮਾਇਆ ਵੀ ਨਹੀਂ ਦਵਾਇਆ, ਮੈਨੂੰ ਆਂਦੇ ਰੋਡ ਵੇਚ ਹੀ ਲਾਰੀਗਾ। ਲੋ ਗਾਉਂਡਿਆਂ ਵੇਖਿਓ ਕਿਤੇ ਤੁਹਾਡੇ ਤੇ ਨਾ ਚੜੇ। ਹੋਆ
ਆਗੀ ਰੋਜ ਦੀ ਲਾਰੀ ਆਗੀ ਰੋਜ ਵੇਜ ਦੀ ਲਾਰੀ ਨਾ ਕੋਈ ਸ਼ੀਸ਼ਾ ਤੇ ਨਾ ਕੋਈ ਬਾਰੀ ਇਹਦੀ ਕਿਹੜੇ ਰੁੱਤ ਦੀ ਤਰੀ ਕਿਹੜੇ ਰਸਤੇ ਬਣੀ ਰੰਮੇ ਸਫ਼ਰ ਤੇ ਕੌਣ ਕਿ ਲੋਕ ਰਹੀ ਆਓ ਨੀ ਬੀਬੀ ਬੀਬੀ ਜਾ ਚੁੱਪ ਕਰਕੇ ਨੀ ਧੱਕੇ ਦੇ ਨਾਲ ਸਟਾਰੇ ਡਿ ਕਰਕੇ ਇੱਥੇ ਮਸਾਂ ਲਿਆਂਦੀ ਹੁਣ ਕਿਵੇਂ ਕਹਿ ਦੇਵਾਂ ਕਿ ਮੋਗੇ ਜਾਂਦੀ ਆ ਲਾਰੀ ਉਹਨਾ ਕੋਈ ਸ਼ੀਸ਼ਾ ਵੀ ਆ ਗਈ ਰੋਡ ਵੇਜ ਦੀ ਲਾਰੀ ਉਹਨਾ ਕੋਈ ਸ਼ੀਸ਼ਾ ਉਹਨਾ ਕੋਈ ਸ਼ੀਸ਼ਾ ਇੰਨਾ ਕੋਈ ਬਾਰੀ ਇਹਦੀ ਕਿਹੜੇ ਇਹਦੀ ਕਿਹੜੇ ਰੂਟ ਦੀ ਤਾਰੀ ਮੈਂ ਕਿਹੜੇ ਰਸਤੇ ਪੈਣੀ ਆਮੇ ਸਬਰ ਤੇ ਜਾਣਾਈਏ ਕਲੋ ਕਲੜੀਆਂ ਸਮੇਂ ਸਬਰ ਤੇ ਜਾਣਾਈਏ ਕਲੋ ਕਲੜੀਆਂ ਕੋਈ ਬਾਰੀ ਆ ਗਈ ਰੋੜ ਵੇ ਦੀ ਲਾਰੀ ਨਾ ਕੋਈ ਸ਼ੀਸ਼ਾ ਨਾ ਕੋਈ ਬਾਰੀ ਇਹਦੀ ਕਿਹੜੇ ਰੂਟ ਦੀ ਤਾਰੀ ਇਹਦੀ ਕਿਹੜੇ ਰੂਟ ਦੀ ਤਿਆਰੀ ਇਹਦੀ ਕਿਹੜੇ ਰੂਟ ਦੀ ਤਿਆਰੀ ਕਿਹੜੇ ਰਸਤੇ ਪੈਣੀਆਂ ਰੋੜ ਦੇ ਲਾਰੀ ਨਾ ਕੋਈ ਸ਼ੀਸ਼ਾ ਨਾ ਕੋਈ ਬਾਰੇ ਮੇਰੇ ਮਿਹਰਬਾਨ ਦੋਸਤੋ ਮੈਂ ਆਪ ਸਭ ਸੂਝਵਾਨ ਸਰੋਤਿਆਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਤੁਸੀਂ ਨਿਮਾਣੇ ਜੇ ਮਾਨ ਨੂੰ ਮਾਨ ਬਖਸ਼ਿਆ ਅਤੇ ਮੇਰੀ ਵੀ ਤੁਹਾਡੇ ਲਈ ਸਭ ਲਈ ਇਹੋ ਦੁਆ ਹੈ ਕਿ ਜਿਹੜਾ ਅੱਜ ਤੱਕ ਹੋਇਆ ਨਾ ਹੋਵੇ ਮੈਂ ਐਸਾ ਤੁਹਾਨੂੰ ਪਿਆਰ ਦਿਆਂ ਅਤੇ ਮੇਰੀ ਉਮਰ ਹਜ਼ਾਰਾਂ ਸਾਲ ਹੋਵੇ ਬਾਬਿਓ ਹਰ ਸਾਲ ਤੁਹਾਡੇ 'ਤੇ ਵਾਰ ਦਿਆਂ ਗੱਲ ਆ ਵੀ ਜਦੋਂ ਪੰਜਾਬ ਦੇ ਵਿੱਚ ਰੋਡ ਵੇਚ ਦੀ ਲਾਰੀ ਬਿਨਾਂ ਬੂਹੇ ਬਾਰੀਆਂ ਤੋਂ ਭੱਜੀ ਫਿਰਦੀ ਹੈ ਤਾਂ ਹਰ ਦਿਲ 'ਚੋਂ ਆਵਾਜ਼ ਕਿ ਨਿਕਲਦੀ ਹੈ ਉਹ ਆਪੇ ਚੜ ਗਈ ਨੀ ਮੈਂ ਭੁੱਲ ਕੇ ਲਾਰੀ ਵਿੱਚ ਪਛਤਾਨੀਆਂ ਹੁਣ ਮੈਂ ਚੜ ਕੇ ਅੱਲਾ ਕਰੇ ਨੀ ਮੈਨੂੰ ਲਾ ਲੇ ਕੋਈ ਮੈਂ ਦੀਵਾ ਜਾ ਨੀ ਕਦਮਾਂ ਵਿੱਚ ਤਰਕੇ ਉਹ ਆ
ਬਾਗੀ ਰੋਣ ਵੇਚ ਦੀ ਲਾਰੀ ਤੇ ਨਾ ਕੋਈ ਸ਼ੀਸ਼ਾ ਨਾ ਕੋਈ ਬਾਰੀ ਬਾਗੀ ਰੋਣ ਵੇਚ ਦੀ ਲਾਰੀ ਨਾ ਕੋਈ ਸ਼ੀਸ਼ਾ ਨਾ ਕੋਈ ਬਾਰੀ ਗਿੜੀ ਕਿਹੜੇ ਰੂਟ ਦੀ ਚਾਰੀ ਕਿਹੜੇ ਰਸਤੇ ਪੈਣੀ ਆ ਮੈਂ ਤੋ ਜਾਊਂਗੀ ਰੋੜ ਵੀਡੀਆਂ ਲਾਰੀਆਂ ਉਹਦੇ ਨਾ ਬਾਰੀਆਂ ਲਾਉਣ ਦੁਬਾਰੀਆਂ ਕਰਮਾਂ ਨੂੰ ਮਾਰੀਆਂ ਰੋੜ ਵਿੱਚ ਜਾਊਂਗੀ ਮੈਂ ਟਿਕਟ ਕਟਾਉਂਗੀ ਮੈਂ ਸੀਟ ਤੇ ਬੈਠ ਕੇ ਲੀੜੇ ਪੜਾਉਂਗੀ ਮੈਂ ਰੋੜ ਵਿੱਚ ਜਾਊਂਗੀ ਮੈਂ ਟਿਕਟ ਕਟਾਉਂਗੀ ਮੈਂ ਸੀਟ ਤੇ ਬੈਠ ਕੇ ਮੈਂ ਲੀੜੇ ਪੜਾਉਂਗੀ ਐਡੇ ਪਿਆਰ ਨਾਲ ਖੋਲੀ ਨੀ ਮੈਂ ਬਾਰੀ ਐਡੇ ਪਿਆਰ ਨਾਲ ਖੋਲੀ ਨੀ ਮੈਂ ਬਾਰਾ ਪਿੰਡ ਬਹੁਤ ਡਰਦਾ